ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ CNN ਟੋਰਾਂਟੋ। ਅਟਪਟ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਯਾਰ ਜੀ ਤੇ ਸਰੋਤਿਆਂ ਨੂੰ ਇੱਕ ਵਾਰੀ ਫੇਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ दरबार साहब दे जिहड़ा दोषी है उतले है कि चर्चा बड़े बड़े फिलोसफर ने बड़े बड़िया फिलोसफरियां जिहड़ियां ने आपो अपने तरीके नाल आपो अपने एंगल नाल गलबात हो रही है कि नहीं सी मारना चाहिदा नहीं सी करना चाहिदा बहुत कुछ हो गया। हुण उहदा डाक्टरां ने पोस्टमार्टम करन तों इनकार कर दिता की कारण? देखो जी डाक्टर भी साडे समाज दा हिस्सा ने। ਜਿਹੜਾ ਡਾਕਟਰ ਅੰਮ੍ਰਿਤਸਰ ਦੇ ਵਿੱਚ ਰਹਿੰਦਾ ਵਾ ਤੇ ਉਹਦਾ ਆਟੋਮੈਟਿਕਲੀ ਲਗਾਓ ਤੇ ਗੁਰੂ ਸਾਹਿਬ ਨਾਲ ਹੋਏਗਾ ਨਾ, ਦਰਬਾਰ ਸਾਹਿਬ ਲਗਾਓ ਤੇ ਜ਼ਰੂਰ ਰਹਿੰਦਾ। ਲੇਕਿਨ ਹੁਣ ਉਹਨਾਂ ਨੂੰ ਮਨਾ ਲਿਆ ਗਿਆ, ਅੱਜ ਸ਼ਾਇਦ ਉਹਦਾ ਪੋਸਟਮਾਰਟਮ ਹੋ ਜਾਵੇ। ਭਾਈ ਆਪਣੀ ਡਿਊਟੀ ਆਪਾਂ ਵੀ ਕਰਨੀ ਆ, ਆਪਾਂ ਨੂੰ ਦੁੱਖ ਜ਼ਰੂਰ ਆ ਕਿ ਮੈਂ ਗਲਤ ਕੀਤਾ ਜਾ ਕੇ ਕੰਮ, ਲੇਕਿਨ ਫਿਰ ਵੀ ਆਪਣੀ ਇਹ ਵੀ ਡਿਊਟੀ ਆ ਪਹਿਲਾਂ ਪੋਸਟਮਾਰਟਮ ਕਰੀਏ ਆਪਾਂ। ਅੱਜ ਉਹਦੀ ਉਮੀਦ ਆ ਪੋਸਟਮਾਰਟਮ ਹੋਣ ਦੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਉਹ ਚਰਚਾ ਬੜੀ ਦੁਨੀਆਂ ਸਾਰੀ ਦੁਨੀਆਂ ਚ ਹੋ ਰਹੀ ਹੋਈ ਕਿ ਉਹਨੇ ਜੋ ਕੀਤਾ ਗਲਤ ਕੀਤਾ, ਬੜੀ ਘਨੌਲਾ ਹਰਕਤ ਕੀਤੀ। ਜਿਹੜੀ ਮਾਰਨ ਦੀ ਤੁਸੀਂ ਗੱਲ ਕਰਦੇ, ਬਹੁਤੇ ਲੋਕ ਹੱਕ ਚ, ਜਿਹੜੇ ਲੀਗਲ ਕਿਸਮ ਦੇ ਲੋਕ ਨੇ ਬਹੁਤੇ ਹੱਕ ਨੀ ਇਸ ਗੱਲ ਦੇ। ਭਾਈ ਉਹਦੀ ਪਹਿਲਾਂ ਪੁੱਛ ਪੜਤਾਲ ਕਰਨੀ ਚਾਹੀਦੀ ਕਿ ਤੂੰ ਕਿੱਥੋਂ ਆਇਆ, ਤੂੰ ਕੌਣ ਆ, ਤੂੰ ਕੀ ਬਣਾ ਵਾ। ਹੁਣ ਤੇ ਸਭ ਕੁਛ ਵਿੱਚ ਹੀ ਰਹਿ ਗਿਆ, ਹੁਣ ਤੇ ਪਤਾ ਹੀ ਕੁਛ ਨੀ ਲੱਗਣਾ ਕਿੱਥੇ ਕਿੱਥੇ ਨੀ ਜਾਂਦਾ। ਪੁਲਿਸ ਜਿਹੜੀ ਅੱਕੀ ਬੜੇ ਹੱਥ ਮਾਰਨ ਡਈ ਹੈ, ਪੁਲਿਸ ਦੇ ਕੁਝ ਪੇਪਰ ਲੈਣੀ ਪੈਣ ਡਿਆ, ਕਦੀ ਕੋਈ ਵੀਡੀਓ ਜਾਰੀ ਕਰਦੀ, ਕਦੀ ਕੋਈ ਵੀਡੀਓ ਜਾਰੀ ਕਰਦੀ ਹੈ। ਇਸ ਕਰਕੇ ਡਾਕਟਰ ਵੀ ਸਮਾਜ ਦਾ ਹਿੱਸਾ ਨੇ। ਉਹ ਅੱਜ ਮੇਰਾ ਖਿਆਲ ਅਮੀਰ ਉਹਦਾ ਪੋਸਟਮਾਰਟਮ ਹੋ ਗਿਆ ਤੇ ਫਿਰ ਸੰਸਕਾਰ ਉਹਦਾ ਕੌਣ ਕਰਦਾ ਇਹ ਨੀ ਪਤਾ, ਵੀ ਸਰਕਾਰ ਕਰਦੀ ਹੈ, ਪਿੰਗਲ ਵਾਲੇ ਕਰਦੇ ਕਿ SGPC ਦੇ ਅੱਗੇ ਵੀ ਨੀ ਕਰਦੀ ਹੁੰਦੀ। SGPC ਦਾ ਜੇ ਪਿਛਲੇ 25-30 ਸਾਲਾਂ ਦਾ ਰਿਕਾਰਡ ਤੁਸੀਂ ਚੈੱਕ ਕਰ ਲਓ, ਇੱਕ ਨਿਰਪੱਖ ਜਾਂਚ ਕਰਾ ਲਓ ਤੇ 25-30 ਬੰਦੇ ਮਾਰੇ ਹੋਣੇ ਘੱਟੋ ਘੱਟ, ਜਿਹਨਾਂ ਨੇ ਕੁੱਟ-ਕੁੱਟ ਕੇ ਕਰਿਆ। ਇਹ ਜੇਬ ਕਤਰਾ ਜੀ, ਫਲਾਣਾ ਜੀ, ਇਹੋ ਜਿਹੇ ਬੰਦੇ। ਹੁਣ ਤੇ ਚਲੋ CCTV ਕੈਮਰਾ ਲੱਗ ਗਏ, ਹੁਣ ਤਾਂ ਸਭ ਦੇ ਵਿੱਚ ਆ ਜਾਂਦਾ ਮਿੰਟੋ ਮਿੰਟੀ। ਉੱਥੇ ਬੱਚੇ ਗਵਾਹ ਹੈ, ਉਹ CCTV ਕੈਮਰੇ ਫੜੇ ਗਏ। ਉੱਥੇ ਜੇ ਕੋਈ ਪਰਸ ਚੋਰੀ ਹੁੰਦਾ, ਪਰ ਸੁਣ ਨੀ ਪਤਾ ਹੁੰਦਾ ਮੇਰਾ ਪਰਸ ਚੋਰੀ ਹੋ ਗਿਆ, ਉਹ CCTV ਕੈਮਰੇ ਚ ਹੁੰਦਾ ਵੀ ਪਰਸ ਚੋਰੀ ਕੀਤਾ, ਉਹ ਬੰਦਾ ਵੀ ਫੜ ਲਿਆ ਤੇ ਜਿਹਦਾ ਚੋਰੀ ਨੂੰ ਲਿਆਉਂਦੇ, ਭਾਜੀ ਤੁਹਾਡਾ ਪਰਸ ਕਿੱਥੇ, ਉਹ ਹੱਥ ਮਾਰਦਾ ਪਰਸ ਤਾਂ ਹੈ ਨੀ ਯਾਰ, ਕਹਿੰਦਾ ਆਹ ਲੋ ਪਰਸ ਆਪਣਾ, ਇਹ ਬੰਦੇ ਦੀ ਚੋਰੀ ਕੀਤਾ। ਫਾਇਦਾ ਤਾਂ ਉਹਨਾਂ ਬੜਾ ਹੈਗਾ CCTV ਕੈਮਰੇ ਦਾ, ਕੋਈ ਇੱਕ ਸ਼ੱਕ ਵਾਲੀ ਗੱਲ ਨੀ, ਟੈਕਨੋਲੋਜੀ ਦਾ ਫਾਇਦਾ ਤਾਂ ਜ਼ਰੂਰ ਹੁੰਦਾ ਵਾ, ਲੇਕਿਨ ਅਸੀਂ ਟੈਕਨੋਲੋਜੀ ਦਾ ਪ੍ਰੋਪਰ ਅਜੇ ਵੀ ਉਹਦਾ ਜਿਹੜਾ ਯੂਟੀਲਾਈਜ਼ ਨਹੀਂ ਕਰ ਰਹੇ ਜੀ। 1320 ਮੀਟਰ ਬੈਂਡ ਰੇਡੀਓ ਪ੍ਰੋਗਰਾਮ ਰੰਗਲਾ ਪੰਜਾਬ, ਹੱਥੀ ਪੈਰੀ ਹੱਥ ਇਧਰ ਉਧਰ ਮਾਰ ਰਹੀ ਹੈ ਪੁਲਿਸ, ਜਿਹੜਾ ਪੀੜਾ ਸਾਹਿਬ ਤੇ ਆ ਕੇ ਬਹਿ ਗਿਆ ਸੀ ਉਹ ਵੀ ਫੜ ਕੇ ਫੜਾਇਆ ਸੀ ਨਾ? ਜੀ ਜੀ ਜੀ, ਫੜ ਕੇ ਫੜਾਇਆ, ਉਹਦੀ ਵੀ ਕੁੱਟਮਾਰ ਕਾਫੀ ਕੀਤੀ ਗਈ ਸੀ, ਕੁੱਟਮਾਰ ਤੋਂ ਬਾਅਦ ਜਗ੍ਹਾ ਸੀ ਉਹਨੂੰ ਫੜਾਇਆ ਗਿਆ ਸੀਗਾ। ਤੇ ਤੁਸੀਂ ਕਈ ਵਾਰੀ ਜ਼ਿਕਰ ਕੀਤਾ ਕਿ ਉਹ ਮੁੜ ਕੇ ਵੀ ਦਰਬਾਰ ਸਾਹਿਬ ਦੇ ਵਿੱਚ ਫਿਰਦਾ ਹੁੰਦਾ? ਬਿਲਕੁਲ ਬਿਲਕੁਲ ਆਉਂਦਾ ਰਿਹਾ ਦਰਬਾਰ ਸਾਹਿਬ। ਚਲੋ, ਸਿੱਧੂ ਨੂੰ ਅਕਾਲੀਆਂ ਨੇ ਕਾਲੀਆਂ ਝੰਡੀਆਂ ਵਿਖਾਈਆਂ ਤੇ ਮੈਂ ਗੱਲ ਕਹਿਣਾ ਚਾਹੁੰਦਾ ਸੀ। 22 ਤਰੀਕ ਹੈ ਜੀ, ਹਾਂਜੀ, ਅੱਜ ਮੇਰੇ ਖਿਆਲ 22 ਤਰੀਕ ਹੈ ਜੀ। ਅੱਜ ਚਮਕੌਰ ਦੀ ਗੜੀ ਦੀ ਕਹਾਣੀ ਜੀ। ਗੁਰੂ ਸਾਹਿਬ ਚਮਕੌਰ ਦੇ ਵਿੱਚ ਜਦੋਂ ਮਦਨ ਸਿੰਘ ਤੇ ਕਾਠਾ ਸਿੰਘ ਨੇ ਕਿਹਾ ਭਾਈ ਤੁਸੀਂ ਇੱਥੇ ਪਹਿਰਾ ਦਿਓ, ਤੇ ਉਹ ਪਹਿਰਾ ਦੇ ਰਹੇ ਨੇ ਗੜੀ ਦੇ, ਗੜੀ ਦੇ ਅੰਦਰ ਵੱਡੇ ਸਾਹਿਬਜ਼ਾਦੇ ਤੇ ਲਾਲ 40 ਸਿੰਘ ਨੇ ਜਿੱਥੇ ਗੁਰੂ ਸਾਹਿਬ ਬੈਠੇ ਨੇ, ਉੱਥੇ ਗੁਰੂ ਸਾਹਿਬ ਜਿਹੜੇ ਇਹ ਬਕਾਇਦਾ ਤੌਰ ਤੇ ਇੱਕ ਔਰੰਗਜ਼ੇਬ ਦੀ ਫੌਜ ਜਿਹੜੀ ਸ਼ਾਹੀ ਫੌਜ ਆ ਰਹੀ ਆ, ਉਹਦੇ ਚ ਇੱਕ ਨਾਰਖਾ ਹੁੰਦਾ। ਨਾਰਖਾ ਕੌਣ? ਉਹ ਸ਼ੇਰ ਮੁਹੰਮਦ ਖਾਨ ਦਾ ਭਰਾ ਵਾ, ਸਕਾ ਭਰਾ ਮਲੇਰ ਕੋਟਲੇ ਦਾ, ਤੇ ਨਾਰਖਾ ਦਾ ਇੱਕ ਮੁੰਡਾ ਵਾ, ਉਹ ਵੀ ਸ਼ਾਹੀ ਫੌਜ ਸ਼ਾਮਿਲ ਹੁੰਦਾ, ਉਹਦਾ ਨਾਮ ਹੀ ਮਹਿਜ਼ਰ ਖਾਨ ਕਹਿੰਦਾ, ਮਹਿਜ਼ਰ ਖਾਨ ਨਾਮ ਦਾ। ਉਹ ਜਦੋਂ ਆਉਂਦਾ ਜੀ ਉੱਥੇ ਬਕਾਇਦਾ ਤੌਰ ਤੇ ਹਿਜ਼ਰ ਖਾਨ ਕਹਿੰਦਾ ਓਏ ਤੁਸੀਂ ਕੀ ਪਖੰਡ ਬਣਾਇਆ, ਕਹਿੰਦੇ ਉਹ ਘੇਰਾ ਪਾ ਕੇ ਬੈਠਿਆ ਨੂੰ, ਤੁਹਾਡੇ ਕੋਲ ਤਾਂ ਸਿੱਖਾਂ ਨੀ ਬਣਿਆ ਗਿਆ, ਜਾਓ ਪੌੜੀ ਮੈਂ ਚੜਦਾ ਉੱਤੇ। ਲੰਮੀ ਪੌੜੀ ਲੈ ਕੇ ਚੜਦਾ ਤੇ ਅੰਦਰੋਂ ਤੀਰ ਦੀ ਜਦੋਂ ਗੁਰੂ ਸਾਹਿਬ ਵਿਚਾਰ ਕਰਦੇ ਤੇ ਉਲਟ ਕੇ ਡਿੱਗਦਾ ਨਾਲ ਹੀ ਪੌੜੀ ਨਾਲ ਹੀ। ਫਿਰ ਜਿਹੜਾ ਇਹਨਾਂ ਨੇ ਇੱਕ ਜਰਨੈਲ ਹੋਰ ਚੜਦਾ ਉਹ ਵੀ ਡਿੱਗਦਾ, ਤੇ ਤੀਸਰਾ ਜਰਨੈਲ ਸ਼ੇਖ ਮੁਹੰਮਦ ਕੀ ਨਾਂ ਸੀ ਉਹਦਾ, ਉਹ ਬਕਾਇਦਾ ਤੌਰ ਤੇ ਦਿੱਲੀਓ ਆਇਆ ਸੀ ਵੀ ਮੈਂ ਜਾ ਕੇ ਫੜ ਕੇ ਲੈ ਕੇ ਆਊਂਗਾ।
ਉਹ ਆਪਣੀ ਜਾਨ ਲੁਕਾਉਂਦਾ ਹੋਇਆ ਫਿਰ ਜਿਹੜਾ ਸੀ ਉਹ ਆਪਣੀ ਫੌਜ ਦੇ ਪਿਛਲੇ ਪਾਸੇ ਚਲਾ ਇਹ ਚਮਕੌਰ ਦੀ ਗੜੀ ਜਿਹੜੀ ਅਸੀਂ ਸੰਭਾਲੀ ਨੀ ਗੜੀ ਦਾ ਮਤਲਬ ਹਵੇਲੀ ਹਵੇਲੀ ਸੀ ਕਿਸੇ ਦੀ ਉਸ ਹਵੇਲੀ ਦੇ ਵਿੱਚ ਬਕਾਇਦਾ ਤੌਰ ਤੇ ਗੁਰੂ ਸਾਹਿਬ ਬੈਠੇ ਜਿੱਥੇ ਇਹ ਜੰਗ ਲੜੀ ਗਈ ਹੈ ਤੇ ਅੱਜ ਦੇ ਦਿਨ ਜਿਹੜੇ ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਛੋਟੇ ਸਾਹਿਬਜ਼ਾਦੇ ਨੇ ਜਦੋਂ ਕਿਹਾ ਗੁਰੂ ਸਾਹਿਬ ਦੇ ਭਾਈ ਜੁਝਾਰ ਸਿੰਘ ਤੂੰ ਛੋਟਾ ਵਾ ਤੂੰ ਲੜ ਨੀ ਸਕਦਾ ਤੂੰ ਕਹਿੰਦਾ ਮੈਂ ਪੰਥ ਲਈ ਮਰਤ ਸਕਦਾ ਮੈਂ ਮੈਨੂੰ ਸ਼ਹੀਦ ਵਰ ਦਿਓ ਤਾਂ ਮੈਦਾਨੇ ਜੰਗ ਜਾਊਂਗਾ ਉਹ ਕਿਹਾ ਸ਼ਹਾਦਤ ਪਾਈ ਤਿੰਨ ਸੌ ਨਿਸ਼ਾਨ ਸੀ ਵੱਡੇ ਸਾਹਿਬਜ਼ਾਦੇ ਦੇ ਸਰੀਰ ਦੇ ਇਸ ਕਰਕੇ ਅੱਜ ਦਾ ਦਿਨ ਸਾਡੇ ਲਈ ਬੜਾ ਬਹਾਦਰੀ ਵਾਲਾ ਵੀ ਕਹਿ ਸਕਦੇ ਹਾਂ ਸੋਗ ਵਾਲਾ ਵੀ ਕਹਿ ਸਕਦੇ ਜਿੱਦਾਂ ਮਰਜ਼ੀ ਚੱਲੀ ਹੈ ਇਹਨੂੰ ਤੇ ਉਹ ਜਿਹੜੇ ਅਸੀਂ ਸ਼ਹਾਦਤ ਪਾ ਕੇ ਜਿਹੜੇ ਪੰਜ ਸਿੰਘ ਸੀ ਦੋ ਪੰਜ ਪਿਆਰੇ ਸੀ ਇਹ ਸੀ ਤਿੰਨ ਪਿਆਰੇ ਨਾਲ ਤੇ ਨਾਲ ਸਿੰਘ ਲੈ ਕੇ ਤੇ ਗੁਰੂ ਸਾਹਿਬ ਨੇ ਹੁਮਤ ਕਿਉਂ ਕੀਤਾ ਤੁਸੀਂ ਲਿਖੋ ਉਹ ਫਿਰ ਤਾੜੀ ਵਜਾ ਕੇ ਨਿਕਲੇ ਸੀ ਉੱਥੋਂ ਲੇਕਿਨ ਜਿਹੜੇ ਦੋ ਸਾਹਿਬਜ਼ਾਦੇ ਨੇ ਆਪਣੇ ਜੋਹਰ ਦਿਖਾਏ ਸੀ ਉਹ ਅੱਜ ਵੀ ਇਤਿਹਾਸ ਦੇ ਪੰਨਿਆਂ ਤੇ ਦਰਜ ਨੇ ਪਟੀ ਸਾਹਿਬ ਸਾਡੇ ਕੱਲ ਬਾਈ ਹੈ ਕੱਚੀ ਗੜੀ ਤੋਂ ਚਮਕੌਰ ਦੀ ਦਾਸਤਾਨ ਮੈਂ ਕੱਲ੍ਹ ਸੁਣਾਉਣੀ ਹੈ ਅੱਜ ਮੈਂ ਸੁਣਾਈ ਹੈ 21 ਤੋਂ 27 ਤੱਕ ਪੂਰੇ 30 ਮਿੰਟ ਲਾਏ ਤਿੰਨ ਕਾਲਾਂ ਆਈਆਂ ਤਿੰਨ ਮੈਸੇਜ ਆਏ ਨੇ ਸਿਉਂਕ ਦਾ ਜ਼ਿਕਰ ਕੀਤਾ ਵਿੱਚ ਸਿਉਂਕ ਲੱਗੀ ਹੁੰਦੀ ਨਾ ਇੱਕ ਦਰਖਤ ਹੈ ਉਹਨੂੰ ਸਿਉਂਕ ਲੱਗ ਜੇ ਨਾ ਦੇਖਣ ਨੂੰ ਬੜਾ ਸੋਹਣਾ ਲੱਗਦਾ ਉਹ ਸਾਡੀ ਕੌਮ ਨੂੰ ਸਿਉਂਕ ਲੱਗੀ ਹੋਈ 30 ਮਿੰਟ ਮੈਂ ਲਗਾਤਾਰ ਲਾਏ ਨੇ 30 ਮਿੰਟਾਂ 'ਚ ਤਿੰਨ ਮੈਸੇਜ ਆਏ ਨੇ ਅਤੇ ਇੱਕ ਪ੍ਰਿੰਸੀਪਲ ਸ਼ਰਮਾ ਸਾਹਿਬ ਦਾ ਆਇਆ 30 ਮਿੰਟ ਦੇ ਵਿੱਚ ਮੈਂ ਇਸ ਇਤਿਹਾਸਿਕ ਸਟੋਰੀ ਸੁਣਾਈ ਹੈ ਤੁਸੀਂ ਜਿਹੜੀ ਸੁਣਾਤੀ ਤੁਸੀਂ ਲਮਸਮ 'ਚ ਕੀਤੀ ਮੈਂ 30 ਮਿੰਟ ਦੇ ਵਿੱਚ ਇਤਿਹਾਸ ਸੁਣਾ ਕਦੇ ਵੀ ਨਿਰੰਗਲਾ ਪੰਜਾਬ ਜਿੰਨਾ ਚਿਰ ਭਾਵੇਂ ਕੋਈ ਮੈਂ ਇੱਕ ਘੰਟਾ ਵੀ ਕਰਨ ਨੂੰ ਤਿਆਰ ਇਸ ਪ੍ਰੋਗਰਾਮ ਨੂੰ ਘੰਟਾ ਵੀ ਸ਼ਾਇਦ ਰਹੇ ਇਹ ਦਿਨ ਨਹੀਂ ਭੁੱਲ ਸਕਦੇ ਜਾਂ 1984 ਨਹੀਂ ਭੁੱਲ ਸਕਦੀ ਚਾਹੇ ਕੋਈ ਐਡ ਦੇਵੇ ਚਾਹੇ ਨਾ ਦੇਵੇ ਚਾਹੇ ਕਿਸੇ ਦੇ ਗਿੱਟੇ ਲੱਗੇ ਚਾਹੇ ਕਿਸੇ ਦੇ ਗੋਡੇ ਲੱਗੇ ਜਿਹੜੇ ਉਸ ਵਕਤ ਕਾਂਗਰਸੀ ਸੀ ਅੱਜ ਉਹਨਾਂ ਨੇ ਦਲ ਬਦਲੇ ਨੇ ਉਦੋਂ ਉਹਨਾਂ ਨੂੰ ਕਾਂਗਰਸੀ ਹੁੰਦੀਆਂ ਇਹ ਗੱਲਾਂ ਚੰਗੀਆਂ ਨਹੀਂ ਸੀ ਲੱਗਦੀਆਂ ਸਾਡੀਆਂ ਅਤੇ ਅੱਜ ਉਹਨਾਂ ਨੂੰ ਜਦੋਂ ਭਾਜਪਾ ਦਾ ਰਾਜ ਹੈ ਅੱਜ ਵੀ ਨਹੀਂ ਚੰਗੀਆਂ ਲੱਗਦੀਆਂ ਜਦੋਂ ਅਸੀਂ ਨਸ਼ਿਆਂ ਦੇ ਸੌਦਾਗਰਾਂ ਦੀ ਗੱਲ ਕਰਦੇ ਹਾਂ ਅਤੇ ਉਹਨਾਂ ਨਾਲ ਜੁੰਡਲੀ ਦੇ ਯਾਰ ਜਿਹੜੇ ਇਕੱਠੇ ਕਿਉਂਕਿ ਮੈਨੂੰ ਇੱਕ ਖੁਸ਼ਕਿਸਮਤੀ ਇਹ ਹੈ ਕਿ ਮੇਰਾ ਸ਼ੋਅ ਰਾਤ ਨੂੰ ਮੈਂ ਮਹਿਫਲਾਂ 'ਚ ਨਹੀਂ ਬੈਠਦਾ ਮੈਂ ਮਹਿਫਲਾਂ 'ਚ ਨਹੀਂ ਬੈਠਦਾ ਮੇਰੇ ਚਾਰ ਪੰਜ ਭਰਾ ਨਹੀਂ ਆ ਦੋ ਭਰਾ ਨਹੀਂ ਆ ਮੈਂ ਇਕੱਲਾ ਹੀ ਹਾਂ ਵੀ ਇੱਕ ਨੂੰ ਕਬੱਡੀ 'ਚ ਵਾੜ ਦਿਉ ਇੱਕ ਨੂੰ ਗੁਰਦੁਆਰਾਂ 'ਚ ਵਾੜ ਦਿਉ ਅਤੇ ਆਪ ਵੀਕਡੇ ਦੇ ਵਿੱਚ ਪ੍ਰੋਗਰਾਮ ਵੀਕਐਂਡ 'ਤੇ ਵੀ ਹੋਵੇ ਸਵੇਰੇ ਹੋਵੇ ਪ੍ਰੋਗਰਾਮ ਸ਼ਾਮ ਨੂੰ ਮਹਿਫਲ ਲੱਗਦੀ ਆ ਹੁਣ ਉਹਨਾਂ 'ਚ ਬੈਠਾ ਹੋਵਾਂ ਮੈਂ ਉੱਦਾਂ ਦਾ ਹੈ ਨਹੀਂ ਮੈਂ ਜੋ ਹਾਂ ਇੱਦਾਂ ਹੀ ਹਾਂ ਸਪੱਸ਼ਟ ਅਤੇ ਕਲੀਅਰ ਹਾਂ ਸਿੱਧਾ ਜਿਹਾ ਹੀ ਹਾਂ ਮੈਨੂੰ ਵਿੰਗ ਬੁਲਾਵਾ ਨਹੀਂ ਹੁੰਦਾ ਮੈਨੂੰ ਤਾਂ ਗੱਲਾਂ ਵੀ ਚੇਤੇ ਨਹੀਂ ਰਹਿੰਦੀਆਂ ਹਾਂ ਇਤਿਹਾਸ ਜ਼ਰੂਰ ਚੇਤੇ ਰਹਿੰਦਾ ਇਹ ਸੁਣਾ ਚੁੱਕੀ ਹਾਂ ਬਹੁਤ ਤੁਹਾਡਾ ਧੰਨਵਾਦ ਕੱਲ੍ਹ ਵੀ ਸੁਣਾਉਣਾ ਮੈਂ ਪਰਸੋਂ ਵੀ ਸੁਣਾਉਣਾ ਆ ਚੌਥ ਨੂੰ ਵੀ ਸੁਣਾਉਣਾ ਆ ਅਸੀਂ ਇਹਨਾਂ ਦਿਨਾਂ ਦੇ ਕਦੀ ਨੱਚਣ ਟੱਪਣ ਵਾਲਾ ਗੀਤ ਨਾ ਰੇਡੀਓ 'ਤੇ ਨਾ ਟੀ ਵੀ 'ਤੇ ਲਾਇਆ ਜਿੰਨੀ ਸਾਡੇ ਕੋਲ ਸੇਵਾ ਹੁੰਦੀ ਹੈ ਨਿਭਾ ਰਹੇ ਹਾਂ ਠੀਕ ਹੈ ਕੋਸ਼ਿਸ਼ ਕਰਦੇ ਹਾਂ ਪਰ ਇਹਨਾਂ ਨੂੰ ਨਹੀਂ ਭੁੱਲਿਆ ਜਾ ਸਕਦਾ ਇਹ ਦਿਨ ਨਹੀਂ ਭੁੱਲੇ ਜਾ ਸਕਦੇ ਕਿਉਂਕਿ ਡਜ਼ਨਟ ਮੈਟਰ ਜੋ ਮਰਜ਼ੀ ਹੋਵੇ ਇਹ ਇਤਿਹਾਸ ਦੇ ਇਹੋ ਜਿਹੇ ਪੰਨੇ ਨੇ ਜਿਹੜੇ ਬੰਦਾ ਇੱਕ ਵਾਰੀ ਪੜ੍ਹ ਲੈਂਦਾ ਉਹਦੇ ਫਿਰ ਡੌਲੇ ਫਰਕ ਦੇ ਮੈਂ ਸੁਣਾਇਆ ਜਦੋਂ ਬੜੇ ਜੋਸ਼ ਦੇ ਨਾਲ ਵੀ ਸੁਣਾਇਆ ਮੈਂ ਪੜ੍ਹਿਆ ਉਸ ਨੂੰ ਤਿਆਰ ਕੀਤਾ ਖੈਰ ਸਜਦਾ ਕਰਦੇ ਹਾਂ ਜੀ ਆਪਾਂ ਸਿੱਧੂ ਨੂੰ ਅਕਾਲੀਆਂ ਨੇ ਕਾਲੀਆਂ ਝੰਡੀਆਂ ਵਿਖਾਈਆਂ ਨੇ ਕੀ ਕਹਿਣਾ ਚਾਹੋਗੇ ਵੇਖੋ ਜੀ ਸਿੱਧੂ ਨੂੰ ਕੱਲ ਆਪਣੇ ਹਲਕੇ ਪੈਰ ਤੇ ਕਾਲੀਆਂ ਝੰਡੀਆਂ ਵਿਖਾਈ ਗਏ ਕਾਂਗਰਸ ਅਕਾਲੀਆਂ ਵੱਲੋਂ ਉਹਦੇ ਵਿੱਚ ਕਾਲੀਆਂ ਝੰਡੀਆਂ ਵਿਖਾਉਣ ਦਾ ਕਾਰਨ ਸਿਰਫ ਇਹ ਨਹੀਂ ਸੀ ਵੀ ਸਿਰਫ ਬਜੀਠੀਆਂ ਨੂੰ ਤੁਸੀਂ ਫੜਿਆ ਵਾ ਉਹ ਕਾਰਨ ਸੀ ਵੀ ਅਸੀਂ ਇੱਥੋਂ ਇਲੈਕਸ਼ਨ ਲੜਨੀ ਆ ਆਪਣੀ ਹੋਣ ਦਾ ਪ੍ਰਗਟਾਵਾ ਕਰਨਾ ਤੇ ਬਹਾਨਾ ਮਜੀਠੀ ਦਾ ਬਣ ਗਿਆ ਫਿਰ ਮਜੀਠੇ ਦੇ ਖਿਲਾਫ਼ ਤੁਸੀਂ ਪਰਚਾ ਝੂਠਾ ਦਰਜ ਕੀਤਾ ਕਾਫ਼ੀ ਪੁਲਿਸ ਨੂੰ ਮੁਸ਼ਕਤ ਕਰਨੀ ਪਈ ਪੁਲਿਸ ਨਾਲ ਉੱਥੇ ਘਸੁੰਨ ਮੁੱਕੀ ਹੋਈ ਤੇ ਪੁਲਿਸ ਨੂੰ ਮਾੜਾ ਜਿਹਾ ਗਰਮੀ ਕਰਨਾ ਪਿਆ ਮਾਮਲਾ ਲੇਕਿਨ ਉਹਨਾਂ ਦੀ ਜੋ ਮੈਂ ਮਹਿਸੂਸ ਕੀਤਾ ਵੀ ਉਹ ਆਪਣੀ ਜਿਹੜੀ ਹੈ ਇੱਥੇ ਇਲੈਕਸ਼ਨ ਲੜਨ ਤਰਜੀਹ ਦੇ ਰਹੇ ਸੀ ਮਜੀਠੀ ਵਾਲੀ ਬਹੁਤੀ ਗੱਲ ਨਹੀਂ ਕੀਤੀ ਉਹਨਾਂ ਨੇ ਸਿੱਧੂ ਕਿੱਥੋਂ ਆ ਗਿਆ ਜੀ ਸਿੱਧੂ ਨੇ ਕੀਤਾ ਕੀ ਤੁਸੀਂ ਸਮਝਾ ਸਾਡਾ ਇਲਾਕਾ ਤੇ ਖਰਾਬ ਪਿਆ ਜੀ ਅਸੀਂ ਵਿਆਹ ਹੋਇਆ ਜੀ ਉਹ ਗੱਲਾਂ ਜਦੇ ਕੀਤੀਆਂ ਮਜੀਠੀ ਵਾਲਾ ਕੰਮ ਜਿਹੜਾ ਸੀ ਕਿਹੜੀ ਗੱਲ ਕੀਤੀ ਮੁੜ ਕੇ ਕਿਸੇ ਨਾਲ ਨਹੀਂ ਪਿਆ ਕੱਲ ਲਾਭੇ ਦੇ ਵਿੱਚ ਵੀ ਬਕਾਇਦਾ ਤੌਰ ਤੇ ਜੂਥ ਨੇ ਉੱਥੇ ਕੁਛ ਸਮਾਂ ਟ੍ਰੈਫਿਕ ਰੋਕੀ ਤੇ ਉੱਥੇ ਬਕਾਇਦਾ ਤੌਰ ਤੇ ਨਿੰਦਾ ਕੀਤੀ ਜਿਹੜੀ ਮਜੀਠੀ ਨੂੰ ਫੜਿਆ
ਜੇ ਕਿਤੇ ਵਾਕਿਆ ਜੂਠ ਬ੍ਰਿਗੇਡ ਸ਼ਮਸ਼ੀਰ ਹੁੰਦਾ ਤੇ ਜੂਠ ਦੇ ਸਾਜ ਦੇ ਹਨੇਰੀਆਂ ਲਿਆਂਦਾ ਬਖੈਰ ਤੌਰ ਤੇ ਪੰਜਾਬ ਦੇ, ਜਿੱਦਾਂ ਪਹਿਲਾਂ ਹੁੰਦੇ ਸੰਘਰਸ਼ ਹੁੰਦੇ ਸੀ, ਮੁਜ਼ਾਹਰੇ ਹੁੰਦੇ ਸੀ, ਤੁਸੀਂ ਨਜਾਇਜ਼ ਕਰ ਰਹੇ ਹੋ, ਅੱਜ ਕੋਈ ਇਹੋ ਜਿਹੀ ਗੱਲ ਦਿਖਾਈ ਨਹੀਂ ਦੇ ਰਹੀ। ਕੀ ਤਾਂ ਲੱਗਦਾ ਕਿ ਇੱਥੇ ਠੱਪ ਹੋ ਜਾਏਗਾ ਜੂਠ ਜਿਹੜਾ ਹੈ ਉਹ ਨਹੀਂ ਨਿਕਲੇਗਾ ਬਾਹਰ, ਤੁਹਾਡੀ ਕਿਆਸ ਰਾਈ ਇਹ ਹੈ ਜਾਂ ਆਮ ਲੋਕਾਂ ਦੀ ਕਿਆਸ? ਕਿਆਸ ਰਹੀ ਇਹ ਹੈ ਜੀ, ਅੱਜ ਬਕਾਇਦਾ ਤੌਰ ਤੇ ਸੁੱਖੀ ਰੰਧਾਵੇ ਦਾ ਬਿਆਨ ਆ, ਉਹਨਾਂ ਕਿਹਾ ਜੀ ਮਗਰਮੱਛ ਅਸੀਂ ਫੜ ਲਿਆ ਵਾ ਤੇ ਮੱਛੀਆਂ ਵੀ ਜਿਹੜੀਆਂ ਨਾਲ ਹੈਗੀਆਂ ਵੀ ਫੜਨੀਆਂ ਸੀ। ਇਸ ਬਿਆਨ ਨੂੰ ਵੇਖ ਕੇ ਕਈ ਪੰਜਾਬ ਛੱਡ ਜਾਣਗੇ ਹੋਰ, ਜਿਹਨਾਂ ਦਾ ਮਾੜਾ ਮੋਟਾ ਵੀ ਉਹਨਾਂ ਦਾ ਲਿੰਕ ਹੋਇਆ ਨਾ ਡਰੱਗ ਦੇ ਨਾਲ, ਸਭ ਛੱਡ ਜਾਣਗੇ ਪੰਜਾਬ। ਮਤਲਬ ਤੁਸੀਂ ਟਿਕਟਾਂ ਹੋਰ ਮਹਿੰਗੀਆਂ ਕਰਾਓਗੇ, ਅਮਰੀਕਾ ਕੈਨੇਡਾ ਦੀ ਟਿਕਟਾਂ ਹੋਰ ਮਹਿੰਗੀਆਂ ਕਰਾਓਗੇ? ਨਸ਼ੇ ਦੇ ਸੌਦਾਗਰਾਂ ਦੀਆਂ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਵਾਲੀਆਂ ਜਿਹੜੀਆਂ ਜਿਨਸਾਂ ਨੇ ਉਹਨਾਂ ਨੇ ਦੋ ਚਾਰ ਸਾਡੀਆਂ ਜਿਹੜੀਆਂ ਹੋਰ ਐਡਾਂ ਨੇ ਉਹ ਵੀ ਢਾ ਲੈਣੀਆਂ, ਤੇ ਬੰਨਾ ਕੁਝ ਨੀ ਆ। ਪੱਟੀ ਸਾਹਿਬ ਬਿਕਰਮਜੀਤ ਸਿੰਘ ਮਜੀਠੀਆ, ਮੈਂ ਮੇਰੀ ਗੱਲ ਨੂੰ ਛੋਟਾ ਲੈ ਲਿਓ ਵੱਡਾ ਲੈ ਲਿਓ, ਹੀਰੋ ਬਣ ਕੇ ਨਿਕਲਣਾ ਬਾਹਰ ਉਹਨੇ, ਉਹ ਹੀਰੋ ਬਣਾ ਰਹੇ ਉਹਨੂੰ, ਯੂਥ ਉਹਦੇ ਮਗਰ ਹੈ, ਸਾਇਲੈਂਟ ਹੋਵੇਗਾ ਠੀਕ ਹੈ, ਜਿਹੜੇ ਬਹੁਤੇ ਅੱਤ ਨਜ਼ਦੀਕੀ ਹੋਣਗੇ ਉਹ ਇੱਧਰ ਉੱਧਰ ਹੋ ਜਾਣਗੇ, ਪਰ ਕਿਉਂਕਿ ਵੱਡੇ ਬਾਦਲ ਸਾਹਿਬ ਦਾ ਵੀ ਬਿਆਨ, ਬਾਕੀ ਦਮਦਮੀ ਟਕਸਾਲ ਦੇ ਮੁਖੀ ਦਾ ਬਿਆਨ ਆ ਗਿਆ ਯਾਰ ਹੱਕ ਦੇ ਵਿੱਚ, ਹੋਰ ਕੀ ਚਾਹਣਾ ਚਾਹੀਦਾ? ਤੁਸੀਂ ਦੱਸੋ, ਜਿੰਨੇ ਦਮਦਮੀ ਟਕਸਾਲ ਸੰਤ ਜਰਨੈਲ ਸਿੰਘ ਖਾਲਸਾ ਮਹਾਂਪੁਰਖ ਭਿੰਡਰਾਂ ਵਾਲਿਆਂ ਦੀ ਜਿਹੜੀ ਉਹਦੀ ਉਸ ਸੰਸਥਾ ਦੇ ਜਿਹੜੇ ਇਸ ਵਕਤ ਮੁਖੀ ਨੇ, ਉਹਨਾਂ ਨੇ ਕਹਿਤਾ ਕਿ ਧੱਕਾ ਹੋ ਰਿਹਾ, ਤੇ ਜਦੋਂ ਕਿ ਜਿਹੜੀ ਤੁਸੀਂ ਜਿਹੜੀ ਭੋਲੀ ਗੱਲ ਕਰ ਦਿੰਦੇ ਹੋ, ਮੈਂ ਹੈ ਭੋਲਾ ਪਤਾ ਵਾ ਵੀ ਵੱਡਾ ਬਦਲ ਤਿਆਰ ਚਾਹੁੰਦਾ ਸੀ ਕਿ ਸਾਨੂੰ ਖਰਾਬ ਕਰ ਰਿਹਾ, ਉਹਦਾ ਬਿਆਨ ਜਿੱਦਾਂ ਆਉਣਾ ਚਾਹੀਦਾ ਸਖ਼ਤ ਉਹਦਾ ਬਿਆਨ ਨਹੀਂ ਆਇਆ। ਮੈਂ ਕਿਹਾ ਮੈਨੂੰ ਲੈ ਚੱਲੋ, ਆਪ ਮੈਨੂੰ ਲੈ ਚੱਲੋ ਨਾ, ਮੈਨੂੰ ਛੱਡੋ ਮੈਨੂੰ ਲੈ ਚੱਲੋ, ਇਹ ਗੱਲਾਂ ਵੱਡੇ ਬਾਦਲੀਆਂ ਹਰ ਗੱਲ ਦੇ ਵਿੱਚ ਕੋਈ ਨਾ ਕੋਈ ਰਮਤ ਹੁੰਦੀ ਆ, ਕੋਈ ਰਾਜ਼ ਹੁੰਦਾ, ਉਹ ਐਵੇਂ ਨਹੀਂ ਬਾਪੂ ਬਣੇ ਬਾਪੂ ਬਾਬਾ ਬੋਲ ਬਣਿਆ। ਚਲੋ ਆਪਾਂ ਕਾਲ ਲੈ ਲੈਂਦੇ, ਵੈਲਕਮ ਜੀ। ਹਾਂ ਵੀ ਜੀ, ਸਤਿ ਸ੍ਰੀ ਅਕਾਲ ਰੋਣਾ ਵੀਰ, ਸਤਿ ਸ੍ਰੀ ਅਕਾਲ। ਬਹੁਤ ਵੱਡੀ ਅਮੁੱਲੀ ਸੇਵਾ ਕਰ ਰਹੇ ਹੋ ਚਾਵਲਾ ਸਾਹਿਬ, ਭੱਟੀ ਸਾਹਿਬ, ਤੁਹਾਡਾ ਜਿਹੜਾ ਇਹ ਪ੍ਰੋਗਰਾਮ ਹੈ ਇਹ ਸੱਚ ਨੂੰ ਬਿਲੋਂਗ ਕਰਦਾ, ਪਰਮਾਤਮਾ ਦੇ ਦਰ ਤੇ ਥੋੜੀ ਹਾਜ਼ਰੀ ਲੱਗਦੀ ਹੈ, ਮਿਹਰਬਾਨੀ। ਅਸੀਂ ਜਦੋਂ ਤੁਸੀਂ ਕੋਈ ਗੱਲ ਕਹਿ ਕੇ ਹਟਦੇ ਹੋ ਅਸੀਂ ਤੁਹਾਡੀਆਂ ਦਰਗਾਹ ਦੇ ਵਿੱਚ ਤੁਹਾਨੂੰ ਪਹੁੰਚਾਉਂਦੇ ਹਾਂ ਵੀ ਹੇ ਵਾਹਿਗੁਰੂ ਤੇ ਇਹਨਾਂ ਤੇ ਕਿਰਪਾ ਕਰ, ਵਾਹਿਗੁਰੂ ਜੀ ਕਾ ਖਾਲਸਾ। ਮਿਹਰਬਾਨੀ, ਸ਼ੁਕਰੀਆ ਜੀ, ਸ਼ੁਕਰੀਆ ਤੁਹਾਡਾ। ਨੈਕਸਟ ਕਾਲ ਪਲੀਜ਼। ਹੈਲੋ ਚਾਵਲਾ ਸਾਹਿਬ, ਸਤਿ ਸ੍ਰੀ ਅਕਾਲ। ਚਾਵਲਾ ਸਾਹਿਬ, ਗੱਲ ਇਹੀ ਮੈਂ ਕਹਿਣੀ ਸੀ, ਜਿਹੜਾ ਸਰੋਤਾ ਹੈਗਾ ਕੱਲੇ ਤੁਸੀਂ ਤੇ ਕੱਲਾ ਮੈਂ, ਕੱਲਾ ਤੁਹਾਡਾ ਪੁੱਤ ਤੇ ਕੱਲਾ ਮੇਰਾ ਪੁੱਤ, ਸੁਖੀ ਤੁਸੀਂ ਵੀ ਹੈਗੇ ਆ, ਸੁਖੀ ਮੈਂ ਵੀ ਹੈਗਾ, ਚਵਾਰੇ ਚ ਸੁੱਤਾ ਪਿਆ ਆਜ਼ਾਦਾਂ ਸੁਣੀ ਜਾਂਦਾ ਹੈਗਾ, ਹੋਰ ਕੀ ਚਾਹੀਦਾ ਆਪਾਂ ਨੂੰ? ਮਾਇਆ ਵਾਲੇ ਤਾਂ ਬਹੁਤ ਜ਼ਿਆਦਾ ਦੁਖੀ ਹੈਗੇ ਆ, ਕੈਪਟਨ ਸਾਹਿਬ ਮੈਂ ਜਿਹੜੀ ਗੱਲ ਕੀ, ਸਟੇਸ਼ਨ ਵਾਲਿਆਂ ਨੇ ਮੈਨੂੰ ਮਾਇਆ ਤੋਂ ਬਗੈਰ ਨਹੀਂ ਬਹਿਣ ਦੇਣਾ ਨਾ, ਉਹ ਤਾਂ ਮੈਨੂੰ ਪਤਾ ਜੀ, ਹੁਣ 150 ਦੀ ਗੱਲ ਹੋਏ ਤਾਂ ਮੈਂ ਤਾਂ ਉਹ ਮੈਂ ਲੈਣਾ ਹੀ ਨਹੀਂ, ਉਹ ਤਾਂ ਮੈਂ ਕਿਸੇ ਕੋਲ ਵੀ ਨਹੀਂ ਲੈਣੇ, ਉਹ ਤਾਂ ਮੈਨੂੰ ਮੈਂ ਹੱਥ ਜੋੜ ਕੇ ਸੋਹਾਂ ਖਵਾਦੀਆਂ ਨੇ, ਮੈਨੂੰ ਤਾਂ ਦੁਕਾਨਾਂ ਤੇ ਛੱਡ ਦੇ ਸੀ ਤੁਹਾਡੇ ਵਰਗੇ ਸੱਜਣ, ਮੈਂ ਨਹੀਂ ਲੈਣੇ, ਮੈਂ ਸਿੱਧਾ ਜਿਹਾ ਬੰਦਾ, ਮੈਂ ਤਾਂ ਸਪਸ਼ਟ ਗੱਲਾਂ ਕਹਿਣੀਆਂ, ਤੇ ਕੱਲ ਨੂੰ ਕਿਸੇ ਨੇ ਚਵਾਨੀ ਦਿੱਤੀ ਤੁਹਾਡੇ ਵਰਗੇ ਵੀਰ ਨੇ, ਤੇਰੀ ਮਦਦ ਕੀਤੀ ਸੀ ਚਾਵਲਿਆ, 100 ਬੰਦਿਆਂ ਨੇ ਕਹਿ ਦੇਣੀ ਆ ਤੇ ਮੁੜ ਕੇ ਅੱਖਾਂ ਨੇ ਉਹਨਾਂ ਨੇ ਦੇਣੇ 100 ਨਹੀਂ ਗੇ, ਤੇ ਇੱਥੇ ਤੇ ਭਰਾ 100 ਨਾਲ ਹੀ ਕੁਝ ਬਣਦਾ ਨਾ, 450 ਨਾਲ ਘੰਟੇ ਦਾ ਪੈਂਦਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਥੈਂਕ ਯੂ ਜੀ। ਅਗਲੀ ਕਾਲ ਤੇ ਚੱਲਦੇ ਆ ਜੀ, ਪੈਸੇ ਨਹੀਂ ਲੈਣੇ ਮਿੱਤਰੋ, ਬਿਜ਼ਨਸਮੈਨਾਂ ਨੂੰ ਜਿੰਨੇ ਕਹਿ ਕੇ ਸਾਥ ਦਿਓ, ਬਸ ਦੈਟਸ ਇਟ। ਇਹਨੂੰ ਇੱਥੇ ਵਾਈਂਡ ਅਪ ਕਰੋ, ਕੁਐਸਚਨ ਆ ਤੁਸੀਂ ਦੱਸੋ, ਚਲਾ ਕੁਐਸਚਨ ਹੋਵੇ ਕੋਈ, ਇਹ ਗੱਲ ਤਾਂ ਅਸੀਂ ਹੁਣ ਮਤਲਬ ਦੇਖਣਾ ਨਾ ਕਿ ਸਟੇਸ਼ਨ ਨੂੰ ਕਿਵੇਂ ਪੇ ਕਰਦੇ ਹਾਂ ਕਿਵੇਂ ਨਹੀਂ ਪੇ ਕਰਦੇ, ਤੁਸੀਂ ਕੈਲਕੂਲੇਟ ਕਰਕੇ ਵੇਖੋ ਯਾਰ, ਤੁਹਾਨੂੰ ਪਤਾ ਲੱਗ ਜੂ ਅਡਾਟ ਨਿਕਲ ਜਾਂਦੇ ਨੇ ਕਿ ਕਿੰਨਾ ਪੇਮੈਂਟ ਆ ਅਤੇ ਕਿਵੇਂ ਮਤਲਬ ਬਿਜ਼ਨਸਮੈਨ ਜਿਹੜੇ ਸਾਡੇ ਤੋਂ ਸੱਚਾਈ ਤੋਂ ਮੂੰਹ ਮੋੜੀ ਬੈਠੇ ਨੇ, ਜਿਹੜੇ ਕੱਲ੍ਹ ਤੱਕ ਸਾਡੇ ਨਾਲ ਮਤਲਬ ਸੋਹਾਂ ਖਾਂਦੇ ਸੀ, ਮੈਂ ਉਹਨਾਂ ਦੀਆਂ ਤਸਵੀਰਾਂ ਜਦੋਂ ਵੇਖਦਾ, ਉਹਨਾਂ ਦੇ ਜੁੰਡਲੀ ਦੇ ਯਾਰ ਜਿਹੜੇ ਨੇ ਜਿਹਨਾਂ ਨਾਲ ਮਤਲਬ ਕੀ ਹੁਣ ਕਹੀਏ ਫਿਰ ਸੱਚ ਨਿਕਲਦਾ ਮੂੰਹ ਚੋਂ। ਹਾਂਜੀ ਅਗਲੀ ਕਾਲ। ਹੈਲੋ, ਹਾਂਜੀ ਸਤਿ ਸ੍ਰੀ ਅਕਾਲ ਜੀ, ਚਾਵਲਾ ਜੀ, ਪਲੀਜ਼ ਕੀ ਕੁਐਸਚਨ ਹੈ ਜੀ ਤੁਹਾਡਾ? ਸਤਿ ਸ੍ਰੀ ਅਕਾਲ ਜੀ, ਮੇਰਾ ਕੁਐਸਚਨ ਤੇ ਹੈ ਜੀ, ਜਿਵੇਂ ਸੋਢੀ ਸਾਹਿਬ ਡਾਇਰੈਕਟ ਚਲੇ ਗਏ ਬੀਜੇਪੀ ਚ,
अमरिंदर सिंह जी भी मेरा ख्याल भी इन्हों पता लग गया भी हम इस तरह नहीं आप ही चले जाएंगे तो गल ही खत्म हो जाएगी इन्हों की पार्टी राणा सोढी जाके ना तैयारियां करता हूं पहला लेकिन जे ओ बीजेपी ज्वाइन कर गए तो फिर उन्होंने होंद हस्ती जी सारी खत्म हो जाएगी एज ए वर्कर काम करने अज के भावे उन्होंने पार्टी प्रधान हो गए जे ओ ज्वाइन कर गए तो फिर सारा जरा उन्होंने सियासी करियर लगभग खत्म होगा पिछले खत्म हो जाएगी तो गाने भी खत्म हो जाएगा एज ए वर्कर काम करना प्रधान प्रधान खोया इस करके मैनू नहीं उम्मीद भी जान हाल की कड़ी हाँ पॉसिबिलिटी भी आने वाले समय के जे कि पंजाब से उन्होंने गल नहीं बनती तो कहते भी तुम पार्टी ज्वाइन कर लो साड़ी बीजेपी तुम कि गुरना ला दें पॉसिबिलिटी दस रहे जी हाँ जी हाँ जी दूजा सवाल है प्लीज देखो इन्होंने दे पांच सात मिनिस्टर तैयार ने जान बीजेपी अज पता लगे अकालिया के तीन चार वे लीडर जान को तैयार रहे जे तक उन्होंने नाम भी लै दिया देश प्रताप सिंह जिमें होया सिकंदर सिंह मलूका होया एक टौड़ा साहब के जेड़े थोड़ा जहा अर्ली रंगला पंजाब नूं सुन लिया करो तो धनवादी होगी दस क बजे ला लिया करो साढ़े नौ बजे ला लिया करो बड़ा मैं सची दसा बड़ी मेहनत करके बहना मैं फूका नहीं मारदा अठ बजे ला लिया करो चार घंटे देखो मैं करदा की हां इस शो हुंदा की कुछ अगली कॉल लै लैने जी जां तां रिपीट सुन लिया करो फिर इह वेस्ट ऑफ टाइम आ जिहड़ा रिपीट दुबारा क्वेश्चन आई एम सॉरी मैं कहना नहीं चाहुंदा हां जी अगली कॉल प्लीज हैलो सत श्री अकाल जी हां जी ਪੰਜਾਬਲਾ ਸਾਹਿਬ ਬਾਬੇ ਬਾਦਲ ਦਾ ਜਿਹੜਾ ਮਜੀਠੀਏ ਬਾਰੇ ਰੋਸ ਕਰਦੇ ਆ ਇਹਦੇ ਵਿੱਚ ਤੁਸੀਂ ਖਿਆਲ ਨਾਲ ਦੇਖੋ ਉਹ ਬਹੁਤ ਗੋਲ ਤਰੀਕੇ ਨਾਲ ਬਰੀਕੀ ਨਾਲ ਕਹਿੰਦੇ ਅਸੀਂ ਉਹਨਾਂ ਦੀ ਨਿੰਦਿਆ ਨਹੀਂ ਕਰ ਸਕਦੇ ਤੇ ਜਿਹੜੇ ਭਾਊ ਹੋਣੀ ਗੱਲ ਕਹਿੰਦੇ ਇਹਨਾਂ ਦੀ ਗੱਲ ਜਿਹੜੀ ਇਹਨਾਂ ਦੇ ਗੱਲਾਂ ਸਮਝ ਆਉਂਦੀਆਂ ਉਹ ਸਾਡੇ ਸਮਝ ਨਹੀਂ ਆਉਂਦੀਆਂ ਵੀ ਉਹ ਕੀ ਕਹਿ ਜਾਂਦੇ ਆ ਜਿਹੜੀ ਇਹ ਗੱਲ ਕਹਿੰਦੇ ਸਹੀ ਕਹਿੰਦੇ ਆ ਚਲੋ ਥੈਂਕ ਯੂ ਮੈਨੂੰ ਮੈਨੂੰ ਹਸਾਉਣ ਵਾਸਤੇ ਤੁਹਾਡਾ ਧੰਨਵਾਦ ਥੈਂਕ ਯੂ ਵੈਰੀ ਮੱਚ ਪੱਟੀ ਸਾਹਿਬ ਨੇ ਕਿਹਾ ਬੜੀਆਂ ਭੋਲੀਆਂ ਗੱਲਾਂ ਕਰਦੇ ਹੋ ਹਾਂਜੀ ਪੱਟੀ ਸਾਹਿਬ ਕੀ ਕਹਿਣਾ ਚਾਹੋਗੇ ਚਲੋ ਅਗਲੀ ਕਾਲ ਲੈ ਲੈਣੇ ਜੀ ਹੈਲੋ ਹੈਲੋ ਚਾਵਲੇ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਆਪਣਾ ਕੈਨੇਡਾ ਵਾਲਾ ਨੰਬਰ ਲੈਣਾ ਸੀਗਾ ਜੀ ਆਪਾਂ ਕੈਨੇਡਾ ਦਾ ਨੰਬਰ ਮੈਂ ਫੋਨ ਹੀ ਨਹੀਂ ਕਰ ਸਕਦਾ ਭਾਜੀ ਅਮਰੀਕਾ ਦਾ ਹੈਗਾ ਜੇ ਤੁਹਾਡੇ ਕੋਲ ਸੁਣਨਾ ਹੋਵੇ ਜਾਂ ਐਪ ਡਾਊਨਲੋਡ ਕਰ ਸਕਦੇ ਹੋ 641-741-1919 ਥੈਂਕ ਯੂ ਵੀਰੇ ਜੀ ਅਮਰੀਕਾ ਵਾਲੇ ਪੈਸੇ ਕੈਨੇਡਾ ਲੋਕਲ ਵਾਲੇ ਪੈਸੇ ਬੜੇ ਮੰਗਦੇ ਆ ਆਪਣੇ ਕੋਲ ਹੈ ਨਹੀਂ ਬਚਦੇ ਨਹੀਂ ਮੈਂ ਤਾਂ ਪਹਿਲਾਂ ਥੋੜ੍ਹੇ ਦਿਨ ਪਹਿਲਾਂ ਵੀ ਕਿਹਾ ਸੀ ਕਿ 220 ਨਾਲ ਟਰੱਕ ਦਾ ਗੇੜਾ ਲੱਗਦਾ ਇੱਕ ਤਾਂ ਦਿਨ 'ਚ 2 ਲਾ ਲੈਂਦੇ ਨੇ ਟਰੱਕ ਡਰਾਈਵਰ ਤਾਂ 440 ਡਾਲਰ ਵੱਜਦੇ ਨੇ ਮੈਂ ਕਹੇ ਮੈਨੂੰ ਪਤਾ ਕਿ ਚਾਹੇ ਇੱਕ ਘੰਟੇ ਦਾ ਪ੍ਰੋਗਰਾਮ ਕਰਦਾ ਚਾਹੇ ਦੋ ਦਾ ਅਤੇ ਮੇਰੀ ਸੇ ਇੱਕ ਪੈਸ਼ਨ ਆ ਮੇਰਾ 4 ਘੰਟੇ ਬੈਠਾ ਮੈਂ 1 ਘੰਟੇ ਦਾ ਵੀ ਕਰ ਸਕਦਾ ਸ਼ੋ ਕਮਰਸ਼ਲ ਉਨੀ ਕੀ ਆ 1.5-2 ਘੰਟੇ ਦੀ ਅਤੇ ਬਚਦੇ ਨਹੀਂ 440 ਡਾਲਰ ਕਿਸੇ ਰੇਡੀਓ ਵਾਲੇ ਨੂੰ ਵੱਜਦੇ ਹੋਣ ਇਮਾਨਦਾਰੀ ਨਾਲ ਜਿੱਦਾਂ ਮੈਂ ਕਰਦਾ ਮੈਂ 4 ਘੰਟੇ ਉਹਨੂੰ ਦਿੱਤੇ ਜਦੋਂ ਮਰਜ਼ੀ ਲੈ ਟੇਕ ਓਵਰ ਕਰ ਸਕਦਾ ਪਰ ਕਮਰਸ਼ਲ ਪ੍ਰੋਪਰ ਲੱਗਦੀ ਹੋਣੀ ਚਾਹੀਦੀ ਇਹ ਨਹੀਂ ਕਿ ਕਮਰਸ਼ਲ ਉਹਨੂੰ ਅਗਲੇ ਨੂੰ ਕਹਿ ਦਿੱਤਾ ਕਿ ਮੈਂ 2 ਲਾਉਣੀਆਂ ਨੇ ਅਤੇ ਹਫ਼ਤੇ 'ਚ 2 ਲਾਤੀਆਂ ਅਤੇ ਜਦੋਂ ਉਹਨੇ ਸੁਣਤਾ ਉਹਨੇ ਉਹਨੂੰ ਕਹਿ ਦਿੱਤਾ ਕਿ ਮੈਂ ਦਰੀਆਂ ਲਾਉਣਾ ਉਹ ਭਾਜੀ ਭੁੱਲ ਗਏ ਇੱਦਾਂ ਨਹੀਂ ਡੇਲੀ ਲਾਉਣੀ ਆ ਅਤੇ ਡੇਲੀ ਦੇ ਹਿਸਾਬ ਦੇ ਨਾਲ ਪੈਸੇ ਲੈਣੇ ਆ ਜਿਸ ਇੱਦਾਂ 440 ਨਹੀਂ ਵੱਜਦੇ ਬਾਈ ਡੇਲੀ ਜੇ ਕਿਸੇ ਰੇਡੀਓ ਹੋਸਟ ਨੂੰ ਬਣਦੇ ਹਾਂ ਉਹ ਘਰ ਘੁਰ ਵੇਚ ਕੇ ਵੱਜਦੇ ਹੁੰਦੇ ਮੈਂ ਕਹਿ ਨਹੀਂ ਸਕਦਾ ਅੱਛਾ ਕਪੂਰਥਲਾ ਕਾਂਡ ਦੀ ਜਾਂਚ ਡੀ ਜੀ ਪੀ ਸਾਹਿਬ ਕਰਨ ਜਾ ਰਹੇ ਨੇ ਔਰ ਇਹ ਵੀ ਪਤਾ ਲੱਗਾ ਹੈ ਕਿ ਡੀ ਜੀ ਪੀ ਦੀ ਜਿਹੜੀ ਪੋਜੀਸ਼ਨ ਹੈ ਉਹ ਵੀ ਅਜੇ ਖਤਰੇ 'ਚ ਨਹੀਂ ਹੈ ਕੀ ਕਹਿਣਾ ਚਾਹੋਗੇ ਬਿਲਕੁਲ ਜੀ ਡੀ ਜੀ ਪੀ ਦੇ ਬਾਰੇ ਜਿਹੜੀ ਕੱਲ੍ਹ ਮੀਟਿੰਗ ਹੋਣੀ ਸੀ ਮੈਂ ਪਹਿਲਾਂ ਚਾਹੁੰਦਾ ਸੀ ਕਿਹਾ ਸੀ ਕੱਲ੍ਹ ਵੀ ਗੱਲ ਕੀਤੀ ਸੀ ਵੀ ਜੇ ਮਜੀਠੀ ਦੇ ਖਿਲਾਫ਼ ਪਰਚਾ ਦਰਜ ਹੈ ਵਿਦ ਦੀ ਕੰਸੈਂਟ ਆਫ ਡੀ ਜੀ ਪੀ ਔਰ ਕੱਲ ਦੀ ਜਿਹੜੀ ਮੀਟਿੰਗ ਡੀ ਜੀ ਪੀ ਦੀ ਹੋਣੀ ਉਹ ਪੋਸਟਪੋਨ ਕਿਉਂ ਕਰ ਦਿੱਤੀ ਗਈ ਉਹਦਾ ਕਾਰਨ ਸਿਰਫ ਇਹ ਹੋਈ ਹੈ ਕਿ ਚਟੋਪਾਧਿਆਇ ਨੇ ਪਰਚਾ ਦਰਜ ਕੀਤਾ ਤੇ ਕਿਸੇ ਐਂਡ ਤੱਕ ਹੀ ਪੁੱਜ ਲਵੇ ਹੋਣੇ
ਚੱਟੋਪਾਧਿਆ ਦੀ ਬੇਸਿਕਲੀ 31 ਮਾਰਚ 2022 ਨੂੰ ਜਿਹੜੀ ਆ ਉਹ ਰਿਟਾਇਰਮੈਂਟ ਆ ਤੇ ਪੋਸੀਬਿਲਟੀ ਵੀ 6 ਮਹੀਨੇ ਹੋਰ ਮਿਲ ਜਾਣ। ਪਾਊਡਰ ਬੜਾ ਵੱਡਾ ਆ ਡਿਟਰਜੈਂਟ ਪਾਊਡਰ ਜਿਹਦੇ ਵਿਚ ਬੰਦਾ ਐਨ ਬਿਲਕੁਲ ਬਿਲਕੁਲ ਨੁਹਾ ਧੋ ਕੇ ਬਾਹਰ ਕਰ ਲੈਂਦੇ ਕਿਉਂਕਿ ਦੂਜੇ ਪਾਸੇ ਵੇਖੋ ਜੇ ਬਿਕਰਮਜੀਤ ਸਿੰਘ ਮਜੀਠੀਆ ਦੀ ਤੁਸੀਂ ਆਪਣੇ ਰਿਸ਼ਤੇਦਾਰੀ ਦੇਖੋ ਤੇ ਉਹ ਵੀ ਬੜੀ ਦੂਰ ਤੱਕ ਦੀ ਹੈ ਜਿਹਨਾਂ ਦੀ ਪਹੁੰਚ ਉਹ ਟਿੱਸੀ ਦੇ ਵੇਰਾਂ ਤੱਕ ਆ। ਬਿਲਕੁਲ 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 ਕੁਛ ਅਕਲ ਹੀ ਜਾਂਦੀ। ਹੁਣ ਰੂਪ ਉਸ ਕਿੱਥੇ ਨੇ, ਕਿੱਥੇ ਜਾ ਕੇ ਬੈਠੇ ਨੇ, ਕੌਣ ਮਤਲਬ ਜਿਹੜੀ ਗੱਲ ਤੇ ਬੜੀ ਵੱਡੀ ਵੱਡੀ ਹੋ ਰਹੀ ਆ ਆਪਾਂ ਚਲੋ ਸਿਰਫ ਉਹਨਾਂ ਦੇ ਕਹੇ ਹੋਏ ਲਫ਼ਜ਼ਾਂ ਦੇ ਉੱਤੇ ਵੀ ਕੱਲ ਤੱਕ ਵੀ ਮੈਨੂੰ ਕੋਈ ਫੜ ਨਹੀਂ ਸਕਦੇ ਕੋਈ ਅੱਜ ਸ਼ੇਦ ਸਾਹਿਬ ਜਿਹੜੇ ਨੇ ਉਹ ਕਿੱਥੇ ਲੁਕੇ ਹੋਏ ਨੇ। ਜੀ ਜੀ ਚਾਵਲਾ ਸਾਹਿਬ ਦੇ ਆਦੇਸ਼ ਪ੍ਰਤਾਪ ਕੈਰੋਂ ਜਨਾਬ ਉਹ ਸਾਹਮਣੇ ਦੱਸਦਾ ਤਾਂ ਬਗੀਚਾ ਕੁਝ ਹੋ ਸਕਦਾ। ਚਲੋ ਮੈਨੂੰ ਲੱਗਦਾ ਵੀ ਕਾਂਗਰਸ ਦੇ ਕੈਪਟਨ ਸਾਹਿਬ ਵੀ ਗਏ ਤੇ ਇਧਰੋਂ ਆਦੇਸ਼ ਪ੍ਰਤਾਪ ਕੈਰੋਂ ਵੀ ਗਏ, ਇਧਰ ਭਾਜਪਾ ਤਾਂ ਪਹਿਲਾਂ ਹੀ ਅਕਾਲੀਆਂ ਦੀ ਪਤੀ ਪਤਨੀ ਦਾ ਰਿਸ਼ਤਾ ਹੈਗਾ ਤੇ ਰਹਿ ਕੌਣ ਗਿਆ ਬਾਕੀ। ਆਦੇਸ਼ ਪ੍ਰਤਾਪ ਦੀ ਮਜਬੂਰੀ ਇਹ ਹੈ ਜੀ, ਜੇ ਆਦੇਸ਼ ਪ੍ਰਤਾਪ ਨਹੀਂ ਖੁੱਲ ਜਾਂਦਾ ਤੇ ਉਹ 31,000 ਕਰੋੜ ਰੁਪਇਆ ਖੁੱਲ ਗਿਆ ਨਾ ਫਿਰ ਸਕੈਂਡਲ ਹੋ ਅੱਛਾ ਰੱਖ ਤੇ ਆਦੇਸ਼ ਪ੍ਰਤਾਪ ਦੀ ਭੀੜ ਬਣ ਸਕਦੀ। ਚਲੋ ਬਸ ਉਹੀ ਨਾ ਗੱਲ ਤੇ ਫਾਈਲਾਂ ਘੁੰਮਦੀਆਂ ਨੇ ਆਪਾਂ ਨੀ ਘੁੰਮਦੇ। ਅਗਲੀ ਕਾਲ ਲੈ ਲੈਣੇ ਆ। ਹੈਲੋ ਲਾਸਟ ਕਾਲ ਹੈ। ਹੈਲੋ ਹੈਲੋ ਤੁਹਾਡੀ ਆਵਾਜ਼ ਨੀ ਵੀਰ ਜੀ ਆ ਰਹੀ। ਸਤਿ ਸ੍ਰੀ ਅਕਾਲ, ਕੌਣ ਬੋਲ ਰਹੇ ਹੋ? ਸਤਿ ਸ੍ਰੀ ਅਕਾਲ ਜੀ, ਮੈਂ ਜੀਐਸ ਤੋਂ ਬੋਲ ਰਿਹਾ ਜੀ। ਤੁਹਾਡੀ ਆਵਾਜ਼ ਜੀਐਸ ਤੋਂ? ਤੁਹਾਡੀ ਆਵਾਜ਼ ਨੀ ਵੀਰ ਆ ਰਹੀ ਕਲੀਅਰ। ਧੰਨਵਾਦ, ਥੈਂਕ ਯੂ ਥੈਂਕ ਯੂ। ਕਿਸੇ ਨੇ ਮੇਰੇ ਪਰਸਨਲ ਨੰਬਰ 'ਤੇ ਕਾਲ ਕਰਨੀ ਹੈ 4167167794 4167677794। ਭੱਟੀ ਸਾਹਿਬ ਹੁਣ ਮੈਂ ਕੁਐਸਚਨ ਨਹੀਂ ਕਰ ਸਕਦਾ, ਡੇਰਾ ਸਿਰਸਾ ਦੇ ਰਾਮ ਰਹੀਮ ਦੀ ਪੁੱਛ ਪੜਤਾਲ ਕਰ ਰਹੀ ਸਿੱਟ ਕੋਲੋਂ ਹਾਈ ਕੋਰਟ ਨੇ ਸਟੇਟਸ ਰਿਪੋਰਟ ਮੰਗ ਲਈ ਹੈ। 30 ਸੈਕਿੰਡ ਨੇ ਆਪਣੇ ਕੋਲ, ਜ਼ਿਆਦਾ ਸਮਾਂ ਨਹੀਂ ਹੈ ਕਿਉਂਕਿ ਸਾਡੇ ਟੈਕਨੀਸ਼ੀਅਨ ਨੇ ਵੀ ਜਾਣਾ ਹੈ ਜੀ। ਜੀ ਜੀ ਜੀ, ਬਕਾਇਦਾ ਤੌਰ ਤੇ ਜੀ ਉਹ ਜਿਹੜੀ ਸਿੱਟ ਜਾਂਚ ਕਰ ਰਹੀ ਸੀ, ਸਿੱਟ ਨੇ ਇੰਨੀ ਗੱਲ ਕਹੀ ਸੀ ਕਿ ਸਾਨੂੰ ਇਹ ਸਹਿਯੋਗ ਨਹੀਂ ਦੇ ਰਿਹਾ, ਮੈਂ ਇਹ ਦੇ ਰਿਹਾ ਤਾਂ ਡੇਰੇ ਵਾਲੇ ਦੇ ਰਿਹਾ। ਉਹਨਾਂ ਨੇ ਇੰਨੀ ਗੱਲ ਕੀਤੀ, ਹੁਣ ਤੱਕ ਤੁਸੀਂ ਜੋ ਜਾਂਚ ਕੀਤੀ ਆ ਉਹਦਾ ਸਟੇਟਸ ਰਿਪੋਰਟ ਪੂਰੀ ਦੀ ਪੂਰੀ ਜਿਹੜੀ ਕੋਰਟ 'ਚ ਪੇਸ਼ ਕਰੋ। ਹੁਣ ਕੋਰਟ 'ਚ ਉਹ ਕੀ ਪੇਸ਼ ਕਰਦੇ ਕੀ ਨਹੀਂ ਕਰਦੇ ਉਦੋਂ ਬਾਅਦ ਅਗਲੀ ਕਰਨੀ, ਕਿਉਂਕਿ ਉਹਨੇ ਬਕਾਇਦਾ ਤੌਰ ਤੇ ਇੱਕ ਪਟੀਸ਼ਨ ਵੀ ਪਾਈ ਆਪਣੀ ਹਾਈ ਕੋਰਟ ਦੇ ਵਿੱਚ, ਇਹਨੂੰ ਨਜਾਇਜ਼ ਪਰੇਸ਼ਾਨ ਕੀਤਾ ਜਾ ਰਿਹਾ, ਇਹਨਾਂ ਨੂੰ ਰੋਕਿਆ ਜਾਵੇ, ਮੈਨੂੰ ਇਹ ਬਕਾਇਦਾ ਤੌਰ ਤੇ ਇੱਥੋਂ ਲਗਾਉਣਾ ਚਾਹੁੰਦੇ, ਮੈਨੂੰ ਨਾ ਬਾਹਰ ਭੇਜਦੇ, ਮੈਨੂੰ ਬਾਹਰ ਖਤਰਾ। ਇਸ ਕਰਕੇ ਉਹਨਾਂ ਕੀ ਜੋ ਤੁਸੀਂ ਹੁਣ ਤੱਕ ਪੁੱਛ ਪੜਤਾਲ ਕੀਤੀ ਉਹਦੀ ਸਟੇਟਸ ਰਿਪੋਰਟ ਦੇ ਦਿਓ ਤਾਂ ਕਿ ਅਸੀਂ ਇਹ ਵੇਖ ਸਕੀਏ ਕਿ ਉਹਦੇ 'ਚ ਕਿੰਨਾ ਕੁਛ ਹੈਗਾ ਤੇ ਕਿੰਨਾ ਕੁਛ ਬਾਕੀ ਹੈ। ਹੁਣ ਇਹ ਸਟੇਟਸ ਰਿਪੋਰਟ ਕਦੋਂ ਦਿੰਦੇ ਆ, ਕੱਲ ਦਿੰਦੇ ਆ, ਪਰਸੋਂ ਦਿੰਦੇ, ਚੌਥ ਦਿੰਦੇ, ਇਹਨਾਂ ਡਿਪੈਂਡ ਕਰਦਾ। ਪਰ ਇਹ ਵੀ ਦੱਸ ਵੀ ਇਹ ਵੀ ਪਾਣੀ 'ਚ ਵਧਾਣੀ ਪਾਉਣ ਗੱਲ ਆ ਜੀ ਇਹਨਾਂ ਦੀ, ਹੋਰ ਕੁਛ ਨੀ ਹੋਣਾ ਉੱਥੇ। ਠੀਕ, ਚਲੋ ਪਾਟੀ ਸਾਹਿਬ ਲੈਨੇ ਆਪਾਂ ਆ ਗਿਆ, ਸਵੇਰੇ ਮਿਲਦੇ ਆ ਫਿਰ ਕੱਲ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਤੇ ਕੁਝ ਨਵੀਆਂ ਤੇ ਕੁਝ ਤਾਜ਼ੀਆਂ ਖਬਰਾਂ ਲੈ ਕੇ ਹਾਜ਼ਰ ਹੋਵਾਂਗੇ। ਦੋਸਤੋ ਹੋਈਆਂ ਭੁੱਲ ਚੁੱਕਾਂ ਦੀ ਮਾਫ਼ੀ, ਇਕੱਠੇ ਬੁਲਾਉਂਦੇ ਹਾਂ ਜੀ ਫਤਿਹ ਪੱਟੀ ਸਾਹਿਬ ਤੇ ਮੈਂ। ਰੱਬ ਰਾਖਾ, ਸਤਿ ਸ੍ਰੀ ਅਕਾਲ। ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ, CNN ਟੋਰਾਂਟੋ।